जी डॉक्टर साहब, तुम अपने इलेक्शन जी हो रही है यूनिवर्सिटी बचाने के कारण जो हो रही है पंजाब की कहना चाहते हो? ये बेसिकली एक छोटा जिहा कंसैप्ट है जी। असी जिस तो मेरा नाम डॉक्टर गुरकमल है, जिवें सर तुसीं बोलिया उन्हां सर ने, मैं पंजाब यूनिवर्सिटी तो डॉक्टरेट की है जी, तो उत्थे ही कोरसपोंडेंस डिपार्टमेंट दे विच पढ़ाउणा जी। जदों असी स्टूडेंट सी जां स्टूडेंट लीडर कह लो, उदों तो ही साडी एक टसल चलदी सी पंजाब यूनिवर्सिटी नाल। सानूं लगदा सी कि पंजाब यूनिवर्सिटी जे हर साल किराए होस्टल्स दे और फीसिस कोर्सिस दीआं वधाईआं जांदीआं ने ਤਾਂ ਉਹਦੇ ਪਿੱਛੇ ਲੈ ਦੇ ਕੇ ਵਾਈਸ ਚਾਂਸਲਰ ਸਾਹਿਬ ਨੇ। ਪਰ ਜਦੋਂ ਅਸੀਂ ਉਹਨੂੰ ਫਰਦਰ ਇਵੈਲੂਏਟ ਕਰਦੇ ਹਾਂ ਤਾਂ ਸਾਨੂੰ ਇਹ ਪਤਾ ਲੱਗਦਾ ਵੀ ਇਹ ਇੱਕ ਸੈਨੇਟ ਹੈ, ਜੋ ਇੱਕ ਗਵਰਨਿੰਗ ਬਾਡੀ ਹੈ ਪੰਜਾਬ ਯੂਨੀਵਰਸਿਟੀ ਦੀ, ਜੋ ਪੰਜਾਬ ਯੂਨੀਵਰਸਿਟੀ ਨਾਲ ਜੁੜੇ ਹੋਏ ਕਾਲਜਸ ਅਤੇ ਜੋ 300 ਤੋਂ ਵੱਧ ਦੀ ਗਿਣਤੀ ਦੇ ਵਿੱਚ ਨੇ ਕੌਂਸਟੀਟਿਊਂਟ ਕਾਲਜਸ, ਰਿਸਰਚ ਸੈਂਟਰਸ ਔਰ ਰੀਜਨਲ ਸੈਂਟਰਸ, ਉਹਨਾਂ ਦੇ ਕੋਰਸ ਕੰਟੈਂਟ, ਸਿਲੇਬਸ, ਅਪੁਆਇੰਟਮੈਂਟਸ, ਸਟਰਕਚਰ, ਹਰ ਤਰ੍ਹਾਂ ਦੀ ਮਤਲਬ ਉਹ ਇੱਕ ਤਰ੍ਹਾਂ ਦੀ, ਇਹਨੂੰ ਪੰਜਾਬੀ 'ਚ ਜੇ ਆਪਾਂ ਕਰੀਏ ਤਾਂ ਉਹ ਵਿਧਾਨ ਸਭਾ ਹੈ ਪੰਜਾਬ ਜਿਸ ਤਰ੍ਹਾਂ ਪੰਜਾਬ ਦੀ ਪੰਜਾਬ ਯੂਨੀਵਰਸਿਟੀ ਦੀ ਵਿਧਾਨ ਸਭਾ ਹੈ। ਤਾਂ ਉਹ ਇੰਨਾ ਕੁਝ ਕਰਦੀ ਹੈ। ਅਤੇ ਸਾਨੂੰ ਜਦੋਂ ਇਹ ਵੈਲੂਏਸ਼ਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਸੈਨੇਟ ਹੈ ਜੋ ਹਰ 4 ਸਾਲ ਬਾਅਦ ਇੱਕ ਚੁਣੀ ਜਾਂਦੀ ਹੈ, ਅਤੇ ਅਸੀਂ ਫਿਰ ਉਸ ਸੈਨੇਟ ਦੇ ਜਦੋਂ ਸੈਨੇਟ ਨੂੰ ਫਰਦਰ ਵੈਲੂਏਟ ਕੀਤਾ ਤਾਂ ਅਸੀਂ ਇਹ ਪਾਇਆ ਕਿ ਇਸ ਸੈਨੇਟ ਦੇ ਵਿੱਚ ਪਿਛਲੇ 40 ਸਾਲ ਤੋਂ ਕੁਝ ਗੁੱਟ ਕਾਬਜ਼ ਨੇ ਜਿਨ੍ਹਾਂ ਨੇ ਇਸ ਨੂੰ ਇੱਕ ਸਿਆਸਤ ਦਾ ਰੂਪ ਦੇ ਦਿੱਤਾ, ਅਤੇ ਜਿਨ੍ਹਾਂ ਨੂੰ ਕੋਈ ਸਰੋਕਾਰ ਨਹੀਂ ਹੈ ਇੱਥੋਂ ਦੇ ਪੜ੍ਹ ਰਹੇ ਵਿਦਿਆਰਥੀਆਂ ਨਾਲ। ਜੇ ਅਸੀਂ ਆਪਣੇ ਇਲਾਕੇ ਦੀ ਗੱਲ ਕਰੀਏ, ਮੈਂ ਫਰੀਦਕੋਟ ਨੂੰ ਕੋਟਕਪੁਰਾ ਨੂੰ ਬਿਲੋਂਗ ਕਰਦਾ, ਤਾਂ ਜੇ ਪੰਜਾਬ ਯੂਨੀਵਰਸਿਟੀ ਦੀ ਏਰੀਆ ਦੀ ਗੱਲ ਕਰਾਂ ਤਾਂ ਉਹ ਸਟਾਰਟ ਹੋ ਜਾਂਦਾ ਜੀ ਲੁਧਿਆਣਾ, ਮੁਕਤਸਰ, ਮੋਗਾ, ਮੁਕਤਸਰ, ਮਲੋਟ, ਫਿਰੋਜ਼ਪੁਰ, ਫਾਜ਼ਿਲਕਾ, ਗੁਰੂ ਹਰ ਸਾਹਿਬ, ਜਲਾਲਾਬਾਦ ਅਤੇ ਹੁਸ਼ਿਆਰਪੁਰ। ਇਹ ਸਾਰਾ ਏਰੀਆ ਪੰਜਾਬ ਯੂਨੀਵਰਸਿਟੀ ਦਾ। ਪਰ ਪੰਜਾਬ ਯੂਨੀਵਰਸਿਟੀ ਦੀ ਐਜੂਕੇਸ਼ਨ ਦੇ ਨਾਂ ਉੱਤੇ ਜੋ ਵੀ ਚੀਜ਼ ਹੈ, ਕੋਈ ਪੋਲਿਸੀ ਹੈ, ਕੋਈ ਕੋਰਸ ਕੰਟੈਂਟ ਹੈ, ਉਹ ਲੁਧਿਆਣੇ ਤੋਂ ਅੱਗੇ ਨਹੀਂ ਆਉਂਦਾ, ਅਤੇ ਲੁਧਿਆਣੇ ਤੋਂ ਅੱਗੇ ਅਸੀਂ ਇਹਨੂੰ ਬੈਕਵਰਡ ਏਰੀਆ ਮੰਨਦੇ ਹਾਂ ਉੱਥੋਂ ਦੇ ਬੈਠੇ ਸੈਨੇਟਰਸ। ਇਹ ਜਿੱਦਾਂ ਤੁਸੀਂ ਦੱਸਿਆ ਵੀ ਇਹਦੇ ਬਾਰੇ ਗੱਲ ਕੀਤੀ ਵੀ ਯੂਨੀਵਰਸਿਟੀਆਂ ਕਿੰਨੀਆਂ ਟੋਟਲ ਨੇ ਸਾਡੇ ਪੰਜਾਬ 'ਚ? ਸਾਡੇ ਪੰਜਾਬ ਦੇ ਵਿੱਚ ਯੂਨੀਵਰਸਿਟੀਆਂ ਤਾਂ ਆਲਮੋਸਟ ਜਿਵੇਂ ਹੁਣ PAU ਹੈ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੈ, ਪਟਿਆਲਾ ਯੂਨੀਵਰਸਿਟੀ ਹੈ, ਔਰ ਪ੍ਰਾਈਵੇਟ ਤਾਂ ਬੜੀਆਂ ਸਾਰੀਆਂ ਖੁੱਲ੍ਹ ਗਈਆਂ ਨੇ ਖੁੰਬਾਂ ਵਾਂਗੂ। ਪਰ ਵਕਾਰੀ ਯੂਨੀਵਰਸਿਟੀਆਂ ਸੀ ਜੋ ਸਾਂਝੇ ਭਾਰਤ ਦੀ ਕਹਿ ਸਕਦਾ ਮੈਂ, ਜਦੋਂ ਪਾਕਿਸਤਾਨ ਅਤੇ ਇੰਡੀਆ ਇਕੱਠੇ ਹੁੰਦੇ ਸਨ ਤਾਂ 2 ਯੂਨੀਵਰਸਿਟੀਆਂ ਆਈਆਂ ਸਨ ਇੱਧਰ ਨੂੰ, ਉਹਨਾਂ 'ਚ ਕਲਕੱਤਾ ਯੂਨੀਵਰਸਿਟੀ ਅਤੇ ਪੰਜਾਬ ਯੂਨੀਵਰਸਿਟੀ। ਇੰਡੀਆ ਦੇ ਵਿੱਚ ਜੇ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਕੋਈ ਸੈਨੇਟ ਜਾਂ ਸਿੰਡੀਕੇਟ ਨਾਮ ਦਾ ਕੋਈ ਪ੍ਰਬੰਧ ਹੈ ਜੋ ਆਟੋਨੋਮਸ ਬਾਡੀ ਵੱਜਦੀ ਹੈ, ਜਿਸ ਦੇ ਉੱਪਰ ਰਾਈਟ ਨਹੀਂ ਹੈ ਜਾਂ ਅਧਿਕਾਰ ਨਹੀਂ ਹੈ ਜਾਂ ਅਖਤਿਆਰਾਤ ਨਹੀਂ ਹਨ ਕਿਸੇ ਵੀ ਸਟੇਟ ਦੇ ਜਾਂ ਕੇਂਦਰ ਦੇ, ਤਾਂ ਉਹ ਇਹ 2 ਯੂਨੀਵਰਸਿਟੀਆਂ ਨੇ ਜਿਨ੍ਹਾਂ 'ਚੋਂ ਇੱਕ ਦੇ ਇਸ ਰਾਈਟ ਨੂੰ ਖਤਮ ਕਰਨ ਦੀ ਪਿੱਛੇ ਜੇ ਕੋਸ਼ਿਸ਼ ਕੀਤੀ ਗਈ ਸੀ, ਪਰ ਬੜੀ ਜਦੋਜਹਿਦ ਅਤੇ ਸੰਘਰਸ਼ ਤੋਂ ਬਾਅਦ ਇਹ ਦੁਬਾਰਾ ਰੀਇਨਸਟੇਟ ਹੋਈ ਹੈ ਔਰ ਇਹ ਹਾਈਕੋਰਟ, ਮਾਨਯੋਗ ਅਦਾਲਤ, ਹਾਈਕੋਰਟ ਦੇ ਹੁਕਮਾਂ ਦੇ ਨਾਲ ਇਹ ਇਲੈਕਸ਼ਨ ਹੋ ਰਹੇ। ਜੋ ਤੁਸੀਂ ਦੱਸਿਆ ਤਕਰੀਬਨ ਜਿਹੜੀਆਂ ਸਰਕਾਰੀ ਜਿਹੜੀ ਯੂਨੀਵਰਸਿਟੀਆਂ ਨੇ ਉਹੀ ਉਹਨਾਂ ਦੀ ਕੈਂਡੀਡੇਟ ਖੜੇ ਕੀਤੇ ਗਏ ਨੇ ਜਾਂ ਜਿਹੜੀ ਪ੍ਰਾਈਵੇਟ ਉਹਨਾਂ ਦੀ? ਨਹੀਂ, ਇਹ ਯੂਨੀਵਰਸਿਟੀ ਦੀ ਜਿਹੜੀ ਖੂਬਸੂਰਤੀ ਹੈ ਸਾਡੀ ਇਸ ਯੂਨੀਵਰਸਿਟੀ ਦੀ ਸੈਨੇਟ ਦੀ, ਉਹ ਇਹੀ ਹੈ ਕਿ ਪੰਜਾਬ ਯੂਨੀਵਰਸਿਟੀ ਤੋਂ ਜਿਸ ਵੀ ਕਿਸੇ ਆਦਮੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਔਰ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ, ਉਹ ਐਜ਼ ਏ ਵੋਟਰ ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ ਐਜ਼ ਵੋਟਰ ਬਣ ਸਕਦਾ ਅਤੇ ਫਿਰ ਇਹਦੇ ਵਿੱਚ ਕੰਟੈਸਟ ਵੀ ਕਰ ਸਕਦਾ ਕਿਸ ਕਿਸ ਕੌਂਸਟੀਚੁਐਂਸੀ 'ਚੋਂ। ਇਹਦੇ 'ਚ 15 ਸੀਟਾਂ ਲਈ ਹਰ ਵਰਗ ਨੂੰ ਰਾਖਵਾਂ ਕਰਨ ਦੇਣ ਲਈ ਨਾ ਅਲੱਗ ਅਲੱਗ ਇਹਦੀ ਕੌਂਸਟੀਚੁਐਂਸੀਜ਼ ਬਣਾਈਆਂ ਗਈਆਂ ਕਿ ਲੈਕਚਰਸ ਲਈ ਅਲੱਗ ਹੈ, ਪ੍ਰਿੰਸੀਪਲਸ ਲਈ ਅਲੱਗ ਹੈ, ਉਵੇਂ ਹੀ ਹਰ ਉਸ ਆਦਮੀ ਲਈ ਜਿਹਨੇ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ। ਗ੍ਰੈਜੂਏਟ ਕੌਂਸਟੀਚੁਐਂਸੀ ਹੈ ਜਿਹਦੇ 'ਚ 15 ਸੀਟਸ ਹੁੰਦੀਆਂ ਨੇ, ਉਹਨਾਂ 15 ਸੀਟਸ ਲਈ ਨੋਰਮਲੀ 50 ਦੇ ਕਰੀਬ, 45-50 ਦੇ ਕਰੀਬ ਆਦਮੀ ਕੰਟੈਸਟ ਕਰਦੇ ਨੇ। ਉਹ ਹਰ ਉਹ ਆਦਮੀ ਜਿਹੜਾ ਇੱਛਾ ਸ਼ਕਤੀ ਰੱਖਦਾ ਹੈ ਇਸ ਐਜੂਕੇਸ਼ਨ ਪੋਲਿਸੀ ਨੂੰ, ਵਿੱਦਿਆ ਨੀਤੀ ਨੂੰ ਸੁਧਾਰਨ ਦੀ ਜਾਂ ਉਹਦੇ 'ਚ ਕੋਈ ਇੰਪਰੂਵਮੈਂਟ ਕਰਨ ਦੀ, ਉਹਦੇ 'ਚ ਪਾਰਟੀਸਪੇਟ ਵੀ ਕਰ ਸਕਦਾ ਐਜ਼ ਏ ਵੋਟਰ ਔਰ ਇਹਦੇ 'ਚ ਕੰਟੈਸਟ ਵੀ ਕਰ ਸਕਦਾ ਐਜ਼ ਏ ਕੈਂਡੀਡੇਟ ਟੂ ਇੰਪਰੂਵ ਦਾ ਐਜੂਕੇਸ਼ਨ ਪੋਲਿਸੀ। ਸਾਡਾ ਜਿਹੜਾ ਮਤਲਬ ਹੈ ਇਸ ਯੂਨੀਵਰਸਿਟੀ ਦੀ ਸੈਨੇਟ 'ਚ ਪਾਰਟੀਸਪੇਟ ਕਰਨ ਦਾ, ਉਹਦਾ ਮੋਟਾ ਮੋਟਾ ਮੰਤਵ ਇਹ ਹੈ ਕਿ ਐਡੀ ਵਕਾਰੀ ਯੂਨੀਵਰਸਿਟੀ ਜੋ ਇੰਡੀਆ ਦੀ ਵਨ ਆਫ ਦਾ ਓਲਡੈਸਟ ਯੂਨੀਵਰਸਿਟੀ ਸੀ, ਉਹਦਾ ਜੋ ਐਜੂਕੇਸ਼ਨ ਲੈਵਲ ਹੈ ਉਹ ਪਿਛਲੇ 15 ਕੁ ਸਾਲ ਤੋਂ ਇੰਨਾ ਕੁ ਡਿੱਗ ਰਿਹਾ ਹੌਲੀ ਹੌਲੀ ਕਿ ਸਾਨੂੰ ਸਮਝ ਨਹੀਂ ਆ ਰਹੀ ਕਿ ਪਿਛਲੇ 50 ਸਾਲ ਤੋਂ ਐਜੂਕੇਸ਼ਨ ਕੈਰੀਅਰ ਓਰੀਐਂਟੇਸ਼ਨ ਦੇ ਨਾਮ 'ਤੇ, ਓਰੀਐਂਟਡ ਕੋਰਸਿਸ ਦੇ ਨਾਮ 'ਤੇ ਸਾਨੂੰ ਸਿਰਫ ਇੱਕ 50 ਸਾਲ 'ਚ BEd ਦਿੱਤੀ ਹੈ ਪੰਜਾਬ ਯੂਨੀਵਰਸਿਟੀ ਨੇ। ਜੇ ਅਸੀਂ ਇਹਦੇ 'ਚ ਯੂਨੀਵਰਸਿਟੀ ਦਾ ਕਸੂਰ ਕੱਢੀਏ ਕਿ ਯੂਨੀਵਰਸਿਟੀ ਨੂੰ ਚਲਾਉਣ ਵਾਲੀ ਸੈਨੇਟ ਦਾ ਕਸੂਰ ਕੱਢੀਏ, ਅੱਜ ਸਾਡਾ ਰਿਸਰਚਰ ਡਾਊਨ ਹੈ, ਅੱਜ ਸਾਡੀ ਰਿਸਰਚ ਜੋ ਹੈ ਉਹਦਾ ਵਕਾਰ ਜੋ ਮਿਆਰ ਉਹ ਡਿੱਗ ਚੁੱਕਿਆ, ਉਹ ਕਿਉਂ ਡਿੱਗ ਚੁੱਕਿਆ ਉਹਦੀ ਜਦੋਂ ਅਸੀਂ ਵੈਲੂਏਟ ਕਰਦੇ ਹਾਂ ਤਾਂ ਲੈ ਦੇ ਕੇ ਸਾਰੀ ਗੱਲ ਸੈਨੇਟ ਦੇ ਉੱਪਰ ਡਿੱਗਦੀ ਹੈ। ਜੋ 40 ਸਾਲ ਤੋਂ ਕੁਛ ਕੁ ਗੁੱਟ ਉੱਥੇ ਕਾਬਜ਼ ਨੇ, ਉਹਨਾਂ ਗੁੱਟਸ ਨੂੰ, ਉਹਨਾਂ ਗੁੱਟਾਂ ਨੂੰ ਤੋੜਨ ਲਈ ਸਾਨੂੰ ਤੁਹਾਡੀ ਮਦਦ ਦੀ ਲੋੜ ਹੈ।
ਤੁਸੀਂ ਮਦਦ ਕਿਵੇਂ ਕਰ ਸਕਦੇ ਹਾਂ? ਮਦਦ ਕਰ ਸਕਦੇ ਹਾਂ ਸਰ, ਅਸੀਂ ਇਸ ਤਰ੍ਹਾਂ ਕਿ 8 to 5 ਦਾ ਟਾਈਮ ਹੋਏਗਾ ਜੀ, ਕੱਲ੍ਹ ਦਾ, ਕੱਲ੍ਹ ਨੂੰ ਸੰਡੇ 26 September ਨੂੰ ਇਹ ਚੋਣ ਹੋਣ ਜਾ ਰਹੀ ਹੈ। ਇਹਦੇ 'ਚ ਹਰ ਉਹ ਆਦਮੀ ਜਿਸਨੇ BA MA ਕੀਤੀ ਹੈ ਅਤੇ ਰਜਿਸਟ੍ਰੇਸ਼ਨ ਕਰਵਾਈ ਹੈ ਪੰਜਾਬ ਯੂਨੀਵਰਸਿਟੀ ਨਾਲ, ਉਹ ਵੋਟ ਕਰ ਸਕਦਾ ਆਪਣੇ ਰਿਸਪੈਕਟਿਵ ਬੂਥਸ। ਇਹ ਇਸ ਦੇਸ਼ ਦਾ ਸਭ ਤੋਂ ਵੱਡਾ ਇਲੈਕਸ਼ਨ ਹੈ ਜੀ, 6 constituencies 6 states ਦੇ ਵਿੱਚ ਲੜਿਆ ਜਾਏਗਾ ਜੀ। ਕੌਂਸਟੀਚੁਐਂਸੀ ਜੋ ਹੈ ਉਹ ਸਾਰਾ ਪੰਜਾਬ, ਸਾਰਾ ਹਰਿਆਣਾ, ਸਾਰਾ ਹਿਮਾਚਲ, ਉੱਤਰਾਖੰਡ ਦਾ ਕੁਝ ਹਿੱਸਾ ਅਤੇ ਦਿੱਲੀ ਦਾ ਕੁਝ ਹਿੱਸਾ ਅਤੇ ਰਾਜਸਥਾਨ ਦਾ ਕੁਝ ਹਿੱਸਾ ਹੁੰਦਾ, ਉਹ ਇੱਕੋ ਤਰੀਕ ਨੂੰ ਹੋਣੇ ਨੇ। ਪਰ ਇਸ ਵਾਰ ਇਹ 2 phases 'ਚ ਹੋ ਰਿਹਾ। ਪਹਿਲੇ ਫੇਜ਼ ਦੇ ਵਿੱਚ ਕੁਝ ਕੁ ਬੂਥ ਜਿੱਥੋਂ ਪਰਮਿਸ਼ਨਸ ਨਹੀਂ ਆਈ ਉਹਨਾਂ ਨੂੰ ਸੈਕਿੰਡ ਫੇਜ਼ 'ਚ ਰੱਖਿਆ ਗਿਆ। ਔਰ ਪਹਿਲੇ ਫੇਜ਼ ਦੇ ਲਈ ਅਸੀਂ ਤੁਹਾਨੂੰ ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਪਲੀਜ਼ ਤੁਸੀਂ ਆਪਣੇ ਘਰਾਂ ਤੋਂ ਉੱਠ ਖੜੋ। ਮੈਂ ਸੋਰੀ ਇੱਕ ਇੰਟਰਪਟ ਕਰਦਾ ਵੀ ਅਸੀਂ ਪੜ੍ਹੇ ਲਿਖੇ ਲੋਕ ਜਦੋਂ ਭਾਂਡਾ ਭੰਨਦੇ ਹਾਂ ਨਾ ਜੀ ਕਿ ਪੰਜਾਬ ਦਾ ਜਾਂ ਹਰਿਆਣੇ ਦਾ ਜਾਂ ਹਿਮਾਚਲ ਦਾ ਅਸੀਂ ਸਰਕਾਰਾਂ ਇਹੋ ਜਿਹੀਆਂ ਚੁਣ ਲਈਆਂ ਜਿਨ੍ਹਾਂ ਨੇ ਸਾਡਾ ਬੜਾ ਨੁਕਸਾਨ ਕਰ ਦਿੱਤਾ, ਤਾਂ ਪੜ੍ਹੀ ਲਿਖੀ ਕਲਾਸ ਡਾਇਨਿੰਗ ਟੇਬਲ 'ਤੇ ਬੈਠ ਕੇ ਤਾਂ ਬੜੀਆਂ ਸੋਹਣੀਆਂ ਗੱਲਾਂ ਕਰਦੀ ਹੈ ਕਿ ਜੀ ਗਰੀਬ ਲੋਕ ਨੇ, ਉਹਨਾਂ ਨੇ ਕੁਝ ਕੁ ਕਿਸੇ ਕੋਲੋਂ ਦਾਰੂ ਦੀ ਬੋਤਲ ਲੈ ਲਈ, ਕੁਝ ਪੈਸੇ ਲੈ ਲਏ, ਕੁਝ ਮੁਰਗਾ ਖਾ ਲਿਆ ਅਤੇ ਸਾਡੇ ਸਿਰ 'ਤੇ ਇੱਕ ਨਿਕੰਮੀ ਸਰਕਾਰ ਰੱਖ ਦਿੱਤੀ। ਤਾਂ ਆਈ ਐਮ ਵੈਰੀ ਮੱਚ ਸੋਰੀ ਟੂ ਸੇ ਕਿ ਇਸ ਪੜ੍ਹੇ ਲਿਖਿਆ ਜਿਹੜਾ ਵਰਗ ਹੈ ਸਾਡਾ, ਗਰੀਬ ਆਦਮੀ ਦੇ ਸ਼ਹਿਰ